ਮਰੀ ਜਾਣਾ ਤੇ ਸਾਡਾ ਤਾਂ ਪਾਇਆ ਨਾ ਘੰਟਾ ਹੋ ਗਿਆ ਆ ਕੋਈ ਨਹੀਂ ਘਰੋਂ ਤੇ ਨਾ ਹੀ ਗੱਡੀ ਆਈ ਮਰਦਾ ਤੇ ਮੈਂ ਵੀ ਨਹੀਂ ਆ ਹੋ ਗਿਆ ਮੈਂ ਮੰਨਣਾ ਹੀ ਨਹੀਂ ਹੁਣ ਤੇ ਉੱਠ ਕੀ ਹੋ ਗਿਆ? ਕੀ ਮੈਨੂੰ ਮਰਨ ਦੇ ਤੂੰ ਜਾ ਆਪਾਂ ਮੈਂ ਮਰਨ ਦੇ ਤੂੰ ਮੈਨੂੰ ਮੈਂ ਤੈਨੂੰ ਲੈਣ ਥੋੜੀ ਆਇਆ ਵਾ। ਉੱਠ ਤਾਂ ਭਾਬੀ ਨੇ ਰੋਟੀ ਭੇਜੀ ਆਂਦੀ ਕਿਤੇ ਟ੍ਰੇਨ ਲੇਟ ਹੋ ਜੂ ਤੇ ਖਾ ਲਈ ਆਨੇ ਮਰਜੀ ਜਾ ਲਗਾ ਨਾ ਚੱਲਦਾ ਤੇ ਮਾਂ ਹੀ ਕਹਿੰਦਾ ਮਰ ਜਾਵੇ ਰੋਟੀ ਘਾਲਤੀ ਮਗਰ ਭਰਾ ਮੇਰਾ ਆਪਣੀ ਖਾ ਲਈ ਟਾਈਮ ਨਾਲ